अस्सलाम वालेकुम। पाइन की हाल है? अच्छा दुकान ਤੁਹਾਡੀ है? अच्छा मोटरसाइकिल का काम कराना सी कर दो? ਕਿਹੜੇ ਕੰਮ ਕਰਦੇ ਹੋ? ਸਾਰਾ ਕੰਮ ਕਰਦੇ ਜੀ। ਉਹ ਸਾਹਮਣੇ ਤਿੰਨ ਚਾਵਾਂ ਤੇ ਲੈ ਕੇ ਆਓ। ਹੋਰ ਨਹੀਂ ਮੋਟਰਸਾਈਕਲ ਦਾ ਸਾਰਾ ਕੰਮ ਕਰਾਉਣਾ ਸੀ, ਟਿਊਨਿੰਗ ਕਰਵਾਉਣੀ। ਟਿਊਨਿੰਗ ਕਰ ਲੈਂਦੇ ਹੋ? ਜੀ ਜੀ ਸਰ ਕਰ ਲਾਂਗੇ। ਤੇ ਟਿਊਨਿੰਗ ਤੁਸੀਂ ਆਪਣੀ ਤੇ ਕਰਾਈ, ਦਾੜੀ ਵਧੀ, ਮੋਟਰਸਾਈਕਲ ਦੀ ਸਵਾਹ ਕਰੋਗੇ? ਅਸੀਂ ਜ਼ਿਆਦਾਤਰ ਨਾ ਜਿਹੜੀਆਂ ਖਰਾਬ ਗੱਡੀਆਂ ਨੇ ਉਹਨਾਂ ਵਿੱਚ ਤੇਲ ਪਾਈਦਾ ਤੇ ਤੁਹਾਡੇ ਜੀ ਮੋਬਲਾਲ ਸ਼ਬਲਾਲ ਹੈਗਾ ਤੁਹਾਡੇ ਕੋਲ? ਗਾੜਾ ਸਾਰੇ ਰੱਖੇ ਨੇ? ਕਿਹੜੇ ਕੰਪਨੀ ਦੇ ਪਏ ਨੇ? ਮਾਸ਼ਾਅੱਲਾ ਮੋਬਲਾਲ ਤੇ ਪਏ ਨੇ। ਇਹਨਾਂ ਤੋਂ ਚੰਗਾ ਕਿਹੜਾ ਹੈ? ਸਾਰੇ ਚੰਗੇ ਨੇ। ਸਾਰੇ ਚੰਗੇ ਨੇ ਤੁਹਾਨੂੰ ਫਿਰ ਸਾਰੇ ਹੀ ਪਵਾ ਲਈਏ। ਅੱਛਾ ਤੁਹਾਡੀ ਡਿੱਗੀ ਹੈ ਨਹੀਂ ਸਾਰੇ ਪਾ ਸਕਦੇ। ਅੱਛਾ ਇਸ ਤਰ੍ਹਾਂ ਕਿ ਐਵੇਂ ਕਰੋ, ਮੋਬਲਾਲ ਜਿਹੜਾ ਕੋਈ ਚੰਗਾ ਹੈ ਨਾ ਉਹ ਪਾ ਦਿਆ ਜੇ, ਤੇ ਟਿਊਨਿੰਗ ਵੀ ਕਰਾਣੀ ਮੋਟਰਸਾਈਕਲ ਦੀ, ਠੀਕ ਹੈ? ਆ ਮਿਸਤਰੀ ਤੁਹਾਡਾ ਠੀਕ ਹੈ, ਕੰਮ ਸ਼ਮ ਠੀਕ ਕਰਦਾ? ਕੋਈ ਐਵਰੇਜ ਕੱਢੀ ਕਿ ਕੋਈ 70 ਯਾਰ? ਅੱਛਾ ਮਿਸਤਰੀ ਤੁਹਾਡਾ ਠੀਕ ਹੈਗਾ? ਮੋਟਰਸਾਈਕਲ ਦਾ ਕੰਮ ਸ਼ਮ ਠੀਕ ਕਰਦਾ? ਮਾਈਕ ਤੇ ਪਤਾ ਨਹੀਂ ਆਵਾਜ਼ ਤੁਹਾਨੂੰ ਆ ਰਹੀ ਕਿ ਨਹੀਂ, ਮਾਈਕ ਸਾਡਾ ਹੈ ਨਹੀਂ ਸੀ ਤੇ ਬਸ ਗੁਜ਼ਾਰਾ ਕੀਤਾ ਸੀ ਤੇ ਥੋੜਾ ਜਿਹਾ ਉੱਚਾ ਬੋਲਿਆ ਜੀ ਤਾਂ ਕਿ ਆਵਾਜ਼ ਸਾਨੂੰ ਕਲੀਅਰ ਆਵੇ ਤੁਹਾਡੀ। ਤੁਸੀਂ ਆਪਣੇ ਕੰਨ ਤੋਂ ਆ ਕੇ ਆਓ ਨਾ। ਅੱਛਾ ਇਸ ਤਰ੍ਹਾਂ ਕਿ ਹੋਰ ਤੁਹਾਡੇ ਕੋਲ ਕੀ ਪਿਆ ਹੋਇਆ? ਇਹ ਪੱਖਾ ਪਿਆ ਹੋਇਆ, ਮੇਰਾ ਦਿਲ ਉਹ ਤੁਸੀਂ ਲੱਭ ਰਹੇ ਹੋ ਨਾ, ਉਹ ਨਹੀਂ ਹੈਗਾ ਇੱਥੇ। ਇਹ ਪੱਖਾ ਅਗਰ ਅਸੀਂ ਲਵਾ ਲਈਏ ਮੋਟਰਸਾਈਕਲ ਨੂੰ ਲੱਗ ਜਾਏਗਾ? ਮੈਂ ਕਹਿੰਦਾ ਭਾਵੇਂ ਆਪਣੇ ਘਰ ਲਵਾ ਲਓ ਸਰ। ਹੁਣ ਤਾਂ ਚਾਹ ਹੈਗਾ ਨਾ ਕਿ ਅਗਰ ਰਸ਼ ਮਸ਼ ਹੈਗਾ ਕਿਤੇ ਇਸ਼ਾਰੇ ਤੇ ਖੜੇ ਆ ਤੇ ਚਲੋ ਬੰਦਾ ਪੱਖਾ ਲਾ ਲੈਂਦਾ। ਰਿਮੋਟ ਹੈਗਾ ਮੇਰੇ ਕੋਲ। ਇਹ ਤੁਸੀਂ ਬੈਕ ਸਾਈਡ ਤੇ ਆਪਣੇ ਤੇ ਲਵਾਣਾ ਹੈ ਜਾਂ ਸਿਰ ਤੇ ਲਵਾਣਾ? ਇਹ ਚੱਲ ਜਾਏਗਾ ਇਹਦੇ ਨਾਲ? ਚੱਲੇਗਾ। ਅੱਛਾ ਸ਼ੀਸ਼ੇ ਵੀ ਪਏ ਨੇ ਯਾਰ, ਇਹ ਸ਼ੀਸ਼ਾ ਵੀ ਲਵਾਉਣਾ, ਮੇਰਾ ਸਾਈਡ ਸ਼ੀਸ਼ਾ ਨਹੀਂ ਹੈਗਾ। ਆਪਸ਼ਨ ਸਾਰੇ ਰੱਖੇ ਨੇ ਤੁਸੀਂ। ਆਏ ਸ਼ੀਸ਼ਾ ਵੇਖ ਆਪਣੇ ਆਪ ਨੂੰ ਆਪੇ ਡਰ ਜਾਏਗਾ ਤੂੰ। ਇਹ ਸ਼ੀਸ਼ਾ ਵੀ ਲਾ ਦਿਆ ਜੀ। ਹੈ ਚੱਲ ਯਾਰ ਤੇਰੀ ਬੈਟਰੀ ਸਾਰੀ ਮੇਰੀ ਵਿੰਡੋ ਦਾ ਆਪਸ਼ਨ ਵੀ ਹੈ, ਵਿੰਡੋ ਦਾ। ਭਾਈਜਾਨ ਕੀ ਹਾਲ ਹੈ? ਅੱਲਾ ਦਾ ਸ਼ੁਕਰ। ਠੀਕ ਹੋ? ਦੁਕਾਨ ਦੇ ਅੰਦਰ ਹੀ ਮੋਟਰਸਾਈਕਲ ਤੇ ਬੈਠੇ ਜੀ? ਉਹ ਬਸ ਯਾਰ ਬਾਹਰ ਜਗ੍ਹਾ ਨਹੀਂ ਸੀ ਹੈ। ਥੋੜਾ ਜਿਹਾ ਅੱਗੇ ਹੋਇਆ ਜੇ, ਮੈਂ ਵੀ ਬਹਿਣਾ ਵਿੱਚ। ਅੱਗੇ ਹੋਇਆ ਨਾ, 3 ਸਵਾਰੀਆਂ ਨੇ, ਥੋੜਾ ਅੱਗੇ ਹੋ ਜੀ। ਇੰਨੀ ਵਾਰ ਆਜੋ ਸ਼ਾਹ ਸਾਹਿਬ ਤੁਸੀਂ ਵੀ ਇੱਧਰ ਆਜੋ। ਧਿਆਨ ਨਾਲ, ਅੱਗੇ ਕੰਧ ਵੀ ਹੈਗੀ ਜੀ ਭਾਈ, ਮੋੜ ਕੱਢ ਲਓ ਆ ਇਸ ਤਰ੍ਹਾਂ। ਇਹ ਇਹਨਾਂ ਦੇ ਐਮਡੀ ਸਾਹਿਬ ਨੇ ਮੇਰਾ ਖਿਆਲ, ਮਿਸਟਰ ਡੱਕ, ਇਹਨਾਂ ਨੂੰ ਰੱਖਿਆ ਹੋਇਆ ਹੈ। ਹਾਂਜੀ ਭਾਈ।